युवराज आटो सर्विस ਜਿਹੜੀ ਆਪਣੇ ਕੋਲੇ ਐਕਟਿਵਾ ਆਈ ਸੀ ਐਕਸੀਡੈਂਟਲ ਫਰੰਟ ਸਾਰਾ ਨਵਾਂ ਪਾਇਆ ਉਹਦਾ ਰੰਗ ਰੁੰਗ ਤੁਸੀਂ ਦੇਖ ਸਕਦੇ ਹੋ। ਸਮਾਨ ਜਾਣੀ ਕਿ ਨਵਾਂ ਲਿਆਂਦਾ ਸੀ, ਦੁਬਾਰਾ ਪੇਂਟ ਕਰਵਾਇਆ ਸੀ ਕਿਉਂਕਿ ਉਹ ਤੁਹਾਨੂੰ ਪਤਾ ਜਿਹੜਾ ਬਾਹਰਲਾ ਪੇਂਟ ਹੁੰਦਾ ਉਹ ਮੈਚ ਨਹੀਂ ਕਰਦਾ ਹੁੰਦਾ। ਆਪਾਂ ਫਿਰ ਏਜੰਸੀ 'ਚੋਂ ਪੇਂਟ ਕਰਾਈ ਸਾਰੀ ਸਕੂਟਰੀ ਨਵੀਂ, ਮੀਟਰ ਮੂਟਰ ਨਵਾਂ, ਸਭ ਕੁਝ ਨਵਾਂ ਪਾਇਆ, ਫਰੰਟ ਫਰੰਟ ਸਾਰੇ ਸ਼ੋਕਰ ਟੀ ਸਭ ਕੁਝ ਨਵਾਂ ਪਾਇਆ ਜੀ ਇਹਦਾ। ਬਾਕੀ ਹੋਰ ਸਰਵਿਸ ਕਰਾਉਣ ਲਈ ਯੁਵਰਾਜ ਆਟੋ ਸਰਵਿਸ GNE ਕਾਲਜ ਲੁਧਿਆਣਾ।